प्राइम एशिया टीवी देख रहे सारे ही दर्शकों का एक बार फिर तो स्वागत करते हैं। प्रोग्राम का नाम है प्राइम डिस्कशन विद जतेंद्र पन्नू ते मैं हाँ नवजीत। बाघा पुराणा विच महापंचायत हुई है, उहदे बारे भी असी गलबात करांगे। बहुत सारिया होर भी खबरां ने उत्तराखंड तो नवे बने मुख्यमंत्री, चलो हुण तां वैसे पुराने हो ही गए ने, उन्हां बारे भी गलबात करदे आ। पहलां जीना नूं लैके बयान दिता ते हुण फिर चर्चा विच है। इन्हां सारियां खबरां दे उपर आपां गलबात करदे आ, पर सब तों पहलां स्वागत करदे आ सीनियर पत्रकार जतेंद्र पन्नू जी दा। पन्नू साहिब बहुत बहुत स्वागत जी। जी शुक्रिया पन्नू साहब। सब तो पहला तो प्राइम एशिया टीवी के परिवारक मैंबर इस चीज़ का जिक्र कर रहे थे कि तुम प्रोग्राम विच नहीं आए, तो यह दसो पहला कि सेहत ठीक है तुहाडी? नवजीत जी सच्ची गल मैं दसा कि मेरी सेहत बहुत ठीक नहीं सी जी, हुण भी पूरी ठीक नहीं, पर तुहाडे सामने मैं ठीक ठाक बैठा। ये मैं इस गल धन्नवादी हाँ कि प्राइम एशिया के परिवारक मैंबर भी तो प्राइम एशिया के दर्शक भी बहुत प्यार करते हैं जी। सारिया ने बड़ी चिंता जाहिर की, पर कुछ सज्जणा ने बड़ी हास भरियां टिप्पणियां भी कीतियां जी। कुछ सज्जणा ने लिखिया कि पहला गुरप्रीत संधा वालिया बारे भी दसते नहीं सी, कनेडा पहुँच गया। जतेंद्र पन्नू इस वेले जां तां फ्लाइट च आ जां रस्ते दे किसी स्टेशन ते आ जां फिर कनेडा आके क्वारंटाइन होया होना ते अजे दसते नहीं जी। एक सज्जन ने यह भी आख्या कि सीधा क्यों नहीं कहिंदे जतेंद्र पन्नू प्राइम एशिया छड्ड गया। ये सारियां गल्लां हास भरियां सन जी। मैं किसी समस्या का करके सनेचरवार का प्रोग्राम नहीं कर सकया, फिर मैं फोकस भी नहीं कर सकया। बिल्कुल मैं दस दिया कि मैनू बाहरला सिम्पटम कोई नहीं, पर पिछले हफ्ते एक दिन टेस्ट कराने तो बाद डॉक्टर्स ने आख्या कि करोना पॉजिटिव रिपोर्ट है जी। उन्होंने ये भी आख्या कि तेरे उत्ते किसी किस्म का कोई सिम्पटम है नहीं, इस करके हस्पताल रहने की लोड़ कोई नहीं, अपने घर रहो, रेस्ट करो, ना किसी नूं मिलने जाना, ना किसी नूं घर वड़न देना। उन्होंने मैं पूरी तरह फॉलो किया, तो वह गाए बगाए फोन कर करके पुछते भी रहे, वो सारा कुछ असी किया जी। ये दौरान बड़ा कुछ मैं अजीब अजीब तजर्बे हुए। कुछ सज्जणा ने मैनू फोन किए उन्हां धन्नवाद, कुछ ने मैसेज किए। एक सवाल मैं बड़ा आम पूछा गया कि तुसी तां वैक्सीनेशन कराई सी, फिर तुहानू ये करोना किस तरह हो गया जी? उन्हां दा सवाल वाजिब सी, पर जिहड़ी गल नोट करन वाली वो ये कि सानू ये याद रखना चाहिए कि डाक्टरां ने भी इत्थों तक वर्ल्ड हैल्थ ऑर्गेनाइजेशन ने भी आख्या कि जिन्हां नू वैक्सीनेशन लग जाती है ये मत समझो कि उन्हां नू फिर करोना पॉजिटिव की रिपोर्ट कदे नहीं आनी जी, उहदे बाद भी आ सकती है। दूसरी गल ये कि मैंने करोना की अजे पहली वैक्सीनेशन हुई सी, तो दूसरी वैक्सीनेशन अजे 28 तरीक नू होनी है, उहदे तों पहला ये हो सकता उहदे तों पहला मेरे अंदर कितने वायरस होवे। मैं वायरस के दौरान वैक्सीनेशन कराया हुआ जी, पहला जो वायरस अंदर हो, जे मैं ना चैक करा तो मैं शायद अजे भी पता ना लगता। तुसी इस गल नू थोड़ा जिहा पछाँह जाके चेता करो कि पिछले साल जो शुरुआत हुई सी इस बीमारी की जी, उदों महीने के बाद मैं एक प्रोग्राम च कहा सी कि यह हो सकता है कि वायरस पूरी तरह खत्म ना हो, यह हो सकता है कि वायरस हौली हौली साढ़े शरीर के अपनी थां बनाउणी शुरू कर दे, असी वायरस के समेत तुरे फिरीए जी। सानू यह याद है कि 32-34 साल पहला जदों एच आई वी एड्स का रौला पिया, सारे कहिंदे सी हुण तां दुनिया तबाह हो जाणी है। बिल्कुल जी। फिर डॉक्टर ने आख्या कि एड्स किसी नूं मारदी नहीं, शरीर की किसी नुक्कर च लगी रहिंदी है। उहदे तों बाद अज की तरीक तक बहुते लोगों नूं पता नहीं 3,69,00,000 लोग दुनिया के इहो जिहे ने जिहड़े एच आई वी पॉजिटिव है, गुआंढियां नूं भी पता नहीं, उदा तुरे फिरते हैं, ना वह मरे है ना उन्होंने गुआढ़ी मरे ने, सब ठीक ठाक है। मैं पिछले साल लिस्बन पेशेंट बारे थोड़े नाल गल की सी, उदों मैं दसिया सी कि पुर्तगाल की राजधानी लिस्बन के एक पेशेंट है जिहदा नाम जानबुझ के नहीं दसिया जा रहा जी। वह 2004 हस्पताल गया, उदों वह 84 साल की उम्र सी, उत्थे जाके तो अचानक उहदियां पिछलियां रिपोर्टां सारियां ठीक सन, तो पता लगा एच आई वी पॉजिटिव है। हुण वह बुढ़ा आदमी जे कितें जवान हुंदा तां 36 किस्म दीआं लोकां दे बारे गल्लां करनियां सी, बिल्कुल वह बजुर्ग आदमी सी, इहदे बावजूद ना वह घबराया ना डोलिया ना उहने दिल छड्डिया ना डाक्टरां ने दिल छड्डिया। उहदे तों बाद दसंबर 2019 दे विच जाके वह 100 साल का होया, उहने अपना जन्मदिन मनाया। वह दुनिया दे विच सब तो लंबा समा एच आई वी नाल जीवन वाला पेशेंट सी, उहदा नाम लिस्बन पेशेंट। हुण अज की तरीक दे विच कई लोग इहो जिहे ने जिन्हां नूं पता ही नहीं कि उन्हां दे विच हुण इह करोना वायरस जिहड़ा अंदर एंटर कर चुका, लोग तुरे फिरदे ने, टैस्ट कीते जाण ते करोड़ां दी गिणती च निकल सकदे आ।
अजे टैसट पूरे नहीं हो रहे। अगली गल मैं दसा कि इस वे भारत के करोना वायरस की प्रॉब्लम बढ़ती जा रही है। इस बढ़ती प्रॉब्लम के भारत के कुछ सूबे समस्या ज्यादा है। सब तो वध केसा के पक्ष तो सब तो वध मौतों के पक्ष तो पहला नंबर महाराष्ट्र का ते दूसरा बदकिस्मती नाल साढ़े पंजाब का। पंजाब दे विच जिन्हां जिन्हें केस होए ने उहदे नालों ज़्यादा केस महाराष्ट्र के जिहड़ा पुणे शहर है उहदे विच जिले च नागपुर जिले विच ते मुंबई जिले च इन्हां तिना जिला शहरां दे विच ही इन्ने इन्ने केस हो गए ने कि तिने थाई पंजाब तो वध बणदे ने आपो अपनी थां। बिल्कुल इदां दी वी आ। जिहड़ा तीसरा भारत का राज इस वेले करोना वायरस तो सब तो वध पीड़ित है वो प्रधानमंत्री नरेंद्र मोदी का अपना गुजरात है जी। चौथा दिल्ली है, यूपी है, कर्नाटका है, केरला है। ये सारे राज जिहड़े ने करोना वायरस तो इस वेले बड़ी बुरी तरह प्रभावित हो रहे हैं ते भारत सरकार चिंता करती है। बिल्कुल मैं पहले भी दस दिता कि सब तो वध महाराष्ट्र जिहड़ा पंजाब पहले सानू बचिया जापदा सी इस वेले वो पंजाब दूसरे नंबर ते है। ये तो अगली एक गल मैं होर करनी है। अजे तक भी बहुत सारे लोग ने जिहड़े कहिंदे आ कि करोना वायरस तो है ही नहीं, ये तो एक ड्रामा। माफ करना जिहड़ियां रिपोर्टां मेरे कोल पईआं ने भारत के एक साबका राष्ट्रपति नूं भी करोना हो गया सी आखिरी दिनां च। केंद्र दे विचों हुण तक 6-7 MP मंत्री भी एक दो मर चुके ने करोना दे नाल। यूपी दे विच शायद 2 मंत्री हुण तक करोना नाल मर चुके ने और वह भाजपा के ने। साढ़े इत्थे एक धार्मिक आगू ने कहता कि करोना जिहड़ा केंद्र सरकार का आग्ञाकारी पुत्र है जी। मेरे वल्लों उस धार्मिक आगू नूं वधाई, बहुत सियाणा है, उन्हें इस तरह की सियाणप दीआं पौड़ियां चढ़ता रहा ते होर ज़्यादा तरक्की करेगा। सच्चाई यह है कि करोना वायरस ना भाजपा वालों का आधार कार्ड वेखता, ना कांग्रसियां अकालियां जां आम आदमी पार्टी वालों का आई कार्ड वेखता। जिन्हों होना उन्हें हो जाना, बिल्कुल किसी ने भी हो सकता साढ़े चो। इस करके नोट यह करने वाली गल है कि पिछले एक हफ्ते च भारत में करोना वायरस के केस पहला नालों 67% वधे है। जे इन्नी तेजी नाल वध रहे तो जिथे जिथे असी बैठे हाँ असी सारे लोग इहदे तो बचण दा यतन करिए और इहनूं मजाक दे तौर ते ना लईए। ते दूजी गल इह वी है कि इह तो घबराइए बिल्कुल ना। इह जंग इदां दी है जिहड़ी तुहाडे हौसले नाल तुहाडी चढ़दी कला नाल जित्ती जाणी है। सानूं पंजाबियां नूं ते गुरु साहिब चढ़दी कला दे गए सी, अद्धे वड्डे भी होईए ते तां वी हाल कोई पुछे ते कहिंदे चढ़दी कला। ते जे इहो जिहे हालात विच सानूं इस वेले इहदा मुकाबला करना पै रिहा ते जिथे जिथे हैगे आ जरा चढ़दी कला च रहो, कुछ नहीं हुंदा। नाल इस गल का ख्याल रखियो कि डाइट तुहाडी पूरी होनी चाहीदी है। यह बीमारी किसी नूं मारदी नहीं, इस बीमारी दे नाल जे इम्यून सिस्टम कमजोर होवे फिर खतरा है। मैनूं नहीं पता मेरे वास्ते कल किदां दा आऊ, पर मैं तुहाडे सामने बिल्कुल ठीक बैठा गल्लां करदा पिया, किसी किस्म की कोई प्रॉब्लम नहीं। सारिआं दी सुख मंगीए और उहदे च जिहदे भी मौका मिले हर कोई अपना टैसट भी करावे, वैक्सीन भी जरूर जे मौका मिलदा तो लवाओ। और जिहड़े लोग इस तरह का प्रचार करते हैं कि कोई करोना वायरस है ही नहीं, ये मैं केंद्र सरकार वाले बारे भी कहूँगा कि जे तो विरोधी धिर का कोई प्रोग्राम हो किसी दूसरे धर्म का मामला होर तरह करते हैं। और कुंभ के मेले के रोज़ बड़ी वड्डी गिणती च लोग करोना पॉजिटिव हो रहे हैं, उसके बारे कोई ध्यान नहीं कर रहा, उधर भी होना चाहिए। हुण होली आ गई है, भारत सरकार ने कहता होली के उत्ते मुलाजमान को 10-10 हज़ार रुपया दिता जाऊगा। हुणे मैं रिपोर्ट पढ़ता हटिया थोड़ी देर पहला, वो कदले देना होली च लोगों ने किन्ना कुछ इकट्ठ करने हैं। गुजरात के विचों एक MLA कहता असी करोना तो नहीं डरते, साढ़े वास्ते करोना है नहीं गा। ये जो सारे लोग इदा दी गल्लां करते हैं नॉन सीरीयस गल्लां नूं छड्ड के, असी अपना ते अपने साथियों का बचाव करन दा यतन करिए, यह सांझी जिम्मेवारी समझी जी। उम्मीद, हौसला ते खुराक, इन्हां सारियां चीज़ां दे उपर ध्यान रखना चाहिए। पन्नू साहब, अगली खबर वल वधदे हां। उत्तराखंड तो है नवें बने मुख्यमंत्री, इन्हां ने पहला भी कुछ अजिहा बयान दिता जिहदे करके चर्चा विच रहे जीन्स वाला, तो हुण उस तो बाद एक बार फिर कहिंदे आ अमरीका नूं लैके कुछ बयान दिता है, इह किवें देखदे हो इन्हां दे मुख्यमंत्री बनण तो बाद बयानबाजी नूं? देखो पहली गल तां मैं कि मेरी उहदे नाल हमदर्दी है, वह भी करोना पॉजिटिव अज साबित हो गया जी। हुण क्वारंटाइन होएगा कुछ दिन, हुण पार्टी हाईकमांड दे सद्या सी मिल नहीं जा सकेगा ते हाईकमांड उहदे कोल नहीं आ सकेगी। अगली गल इह कि उहने पहला बयान दिता कुड़ियां दे बारे, ये तो जी पार्टी जीन पाई फिरदियां बड़ियां भैड़ियां लगदियां, किसी की धी भैन भैड़ी लगती चंगी लगती जिदा के कपड़े उन्होंने पसंद ने, उन्हें पाले तेनों की प्रॉब्लम है,
ਉਹ ਜ਼ਮਾਨਾ ਗਿਆ ਜਦੋਂ ਕਹਿੰਦੇ ਹੁੰਦੇ ਸੀ ਖਾਈਏ ਮਨ ਭਾਉਂਦਾ ਤੇ ਪਹਿਨੀਏ ਜੱਗ ਭਾਉਂਦਾ। ਅੱਜ ਕੱਲ ਕੋਈ ਜੱਗ ਭਾਉਂਦਾ ਨਹੀਂ, ਉਹ ਕਹਿੰਦੇ ਜੋ ਤੁਹਾਨੂੰ ਠੀਕ ਲੱਗਦਾ ਪਹਿਨੋ, ਤੁਹਾਡੇ ਉੱਤੇ ਕਿਸੇ ਦੀ ਕੋਈ ਪਾਬੰਦੀ ਨਹੀਂ ਜੀ। ਜੇ ਪਾਬੰਦੀ ਨਹੀਂ, ਮੈਂ ਇਹੋ ਜਿਹੇ ਫੈਸ਼ਨ ਸ਼ੋਅ ਕਰਾ ਦੱਸ ਸਕਦਾ, ਲਿਸਟ ਮੇਰੇ ਕੋਲ ਪਈ ਆ ਜਿਨ੍ਹਾਂ 'ਚ ਬੜੀ ਅਜੀਬ ਕਿਸਮ ਦੇ ਲੋਕਾਂ ਨੇ ਫੈਸ਼ਨ ਕੀਤੇ ਆ, ਅਰਧ ਨਗਨ ਵੀ ਸੀ, ਤੇ ਉਹਨਾਂ ਨੂੰ ਕਰਵਾਉਣ ਵਾਲਿਆਂ 'ਚ ਕਾਂਗਰਸੀ ਵੀ ਸਨ, ਜਨਤਾ ਦਲ ਵਾਲੇ ਵੀ ਸਨ ਤੇ ਗ੍ਰੇਟ ਭਾਰਤੀ ਜਨਤਾ ਪਾਰਟੀ ਦੇ ਲੀਡਰ ਵੀ ਸਨ। ਉਦੋਂ ਇਹ ਖਿਆਲ ਕਿਉਂ ਨਾ ਆਇਆ? ਇਹੋ ਜਿਹੀਆਂ ਗੱਲਾਂ ਨੂੰ ਨਹੀਂ ਸੀ ਕਰਨਾ ਚਾਹੀਦਾ। ਦੂਜੀ ਗੱਲ, ਉਹਨੂੰ ਕੱਲ੍ਹ ਕਿਸੇ ਥਾਂ 'ਤੇ ਚੱਲਦੀ ਸੀ ਗੱਲ ਕਿ ਜਿਹੜਾ ਲੋਕਾਂ ਨੂੰ ਸਸਤਾ ਰਾਸ਼ਨ ਮਿਲਦਾ ਥੋੜ੍ਹਾ ਮਿਲਦਾ ਜੀ, ਵੱਧ ਮਿਲਣਾ ਚਾਹੀਦਾ, ਅਤੇ ਉਹਨੇ ਇਹਨਾਂ ਨੂੰ ਕਹਿ ਦਿੱਤਾ ਜੇ ਵੱਧ ਲੈਣਾ ਸੀ 20-20 ਬੱਚੇ ਪੈਦਾ ਕਰ ਦਿਓ। ਕੀ ਇਹ ਹੁਣ ਸਰਕਾਰ ਦੀ ਨੀਤੀ ਹੈ ਕਿ ਲੋਕਾਂ ਨੂੰ ਆਖਿਆ ਜਾਵੇ 20-20 ਬੱਚੇ ਪੈਦਾ ਕਰ ਦਿਓ? ਨਾ ਤਾਂ ਭਾਰਤੀ ਜਨਤਾ ਪਾਰਟੀ ਦੀ ਨੀਤੀ ਹੈ, ਨਾ ਕੇਂਦਰ ਸਰਕਾਰ ਦੀ ਜਾਂ ਉੱਤਰਾਖੰਡ ਸਰਕਾਰ ਦੀ ਨੀਤੀ ਹੈ। ਤੀਰਥ ਸਿੰਘ ਰਾਵਤ ਨੇ ਇਹ ਵੀ ਬਿਆਨ ਦੇ ਦਿੱਤਾ। ਤੀਸਰਾ ਬਿਆਨ ਜਿਹੜਾ ਬਹੁਤ ਹੀ ਹਾਸੋਹੀਣਾ, ਕਹਿੰਦਾ ਅਮਰੀਕਾ ਵਾਲੇ ਅੱਜ ਫਸੇ ਫਿਰਦੇ ਨੇ, ਇਹੋ ਹੀ ਨੇ ਜਿਨ੍ਹਾਂ ਨੇ 200 ਸਾਲ ਤੱਕ ਭਾਰਤ ਉੱਤੇ ਰਾਜ ਕੀਤਾ ਸੀ। ਖੈਰ ਕੋਈ ਗੱਲ ਨਹੀਂ, ਗ੍ਰੇਟ ਨਰਿੰਦਰ ਮੋਦੀ ਜੀ ਦਾ, ਪ੍ਰਧਾਨ ਮੰਤਰੀ ਜੀ ਦਾ ਚੇਲਾ ਨਰਿੰਦਰ ਮੋਦੀ ਜੀ ਉੱਥੇ ਜੇ ਆ ਕੇ ਬਿਹਾਰ ਵਿੱਚ ਕਹਿੰਦੇ ਸੀ ਤੁਸੀਂ ਬਿਹਾਰ ਦੇ ਲੋਕ ਬੜੇ ਬਹਾਦਰ ਹੋ, ਤੁਸੀਂ ਸਿਕੰਦਰ ਬਾਦਸ਼ਾਹ ਨੂੰ ਕੁੱਟਿਆ, ਜਦਕਿ ਸਿਕੰਦਰ ਬਾਦਸ਼ਾਹ ਕਦੇ ਬਿਹਾਰ 'ਚ ਗਿਆ ਹੀ ਨਹੀਂ, ਪੰਜਾਬ ਵਿੱਚ ਆਇਆ ਸੀ ਅਤੇ ਮਾਝੇ ਦੇ ਲੋਕਾਂ ਨੇ ਉਹਨੂੰ ਬਿਆਸ ਨਹੀਂ ਸੀ ਟੱਪਣ ਦਿੱਤਾ, ਬਿਆਸ ਤੋਂ ਪਿੱਛੇ ਮੁੜ ਗਿਆ ਸੀ ਉਹ। ਜੇ ਨਰਿੰਦਰ ਮੋਦੀ ਕਹਿ ਸਕਦਾ ਸਿਕੰਦਰ ਬਾਦਸ਼ਾਹ ਉੱਥੇ ਆਇਆ ਸੀ ਬਿਹਾਰ ਤੱਕ, ਅਤੇ ਉਹਦੇ ਚੇਲੇ ਇੱਕ ਨੇ ਉੱਤਰਾਖੰਡ ਦੇ ਮੁੱਖ ਮੰਤਰੀ ਨੇ ਵੀ ਇੱਦਾਂ ਹੀ ਕਹਿ ਤਾ ਅਮਰੀਕਾ ਨੇ 200 ਸਾਲ ਸਾਡੇ 'ਤੇ ਰਾਜ ਕੀਤਾ। ਅਮਰੀਕਾ ਨੇ ਨਹੀਂ ਸੀ ਕੀਤਾ ਸਾਡੇ ਉੱਤੇ ਰਾਜ, ਜਿਹੜਾ ਬ੍ਰਿਟਿਸ਼ ਜਿਹੜੇ ਉਹਨਾਂ ਨੇ ਕੀਤਾ ਸੀ, ਬ੍ਰਿਟੇਨ ਵਾਲਾ ਕੀਤਾ ਸੀ, ਉਹਨੂੰ ਇਹ ਪਤਾ ਹੀ ਨਹੀਂ ਇਸ ਗੱਲ ਦਾ। ਇਹੋ ਜਿਹੇ ਬੰਦੇ ਵੀ ਜੇ ਮੁੱਖ ਮੰਤਰੀ ਬਣ ਸਕਦੇ ਨੇ ਤੇ ਫਿਰ ਕਮਾਲ ਹੀ ਆ, ਭਾਰਤ ਮਾਤਾ ਕੀ ਜੈ, ਭਾਰਤ ਭਾਗ ਵਧਾਤਾ ਹੀ ਕਹਿਣਾ ਚਾਹੀਦਾ ਜੀ। ਪੰਨੂ ਸਾਹਿਬ, ਬਾਘਾ ਪੁਰਾਣੇ ਵਿੱਚ ਆਮ ਆਦਮੀ ਪਾਰਟੀ ਨੇ ਮਹਾਂਪੰਚਾਇਤ ਕੀਤੀ ਹੈ, ਬਹੁਤ ਸਾਰੇ ਲੋਕ ਹੁਣ ਗੱਲਾਂ ਕਰ ਰਹੇ ਆ ਇਹ ਮਹਾਂਪੰਚਾਇਤ ਸੀ ਜਾਂ ਫਿਰ ਚੋਣ ਰੈਲੀ ਸੀ, ਸਮਝ ਜੇ ਹੀ ਨਹੀਂ ਆ ਰਿਹਾ ਕੁਛ ਵੀ, ਇਹ ਦੱਸਿਓ ਤਾਂ ਕੀ ਸੀ? ਦੇਖੋ, ਕੀਤੀ ਮਹਾਂਪੰਚਾਇਤ ਜੀ, ਨਾਰਾ ਕਿਸਾਨਾਂ ਦਾ ਲਾਇਆ, ਇਹ ਵੀ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਕਿਸਾਨਾਂ ਦੇ ਪੱਖ ਵਿੱਚ ਸਭ ਤੋਂ ਪਹਿਲਾਂ ਅਸੀਂ ਖੜੇ ਹੋਏ ਹਾਂ ਜੀ। ਇਹ ਵੀ ਉਹਨੇ ਕਿਹਾ ਕਿ ਭਾਰਤ ਵਿੱਚ ਕਦੇ ਵੀ ਕਿਸੇ ਕਿਸਮ ਦਾ ਤਸ਼ੱਦਦ ਹੋਵੇ ਸਭ ਤੋਂ ਪਹਿਲਾਂ ਪੰਜਾਬ ਦੇ ਲੋਕ ਉੱਠਦੇ ਆ, ਤੁਸੀਂ ਉੱਠੇ ਆ, ਅਸੀਂ ਤੁਹਾਡੀ ਸਪੋਰਟ ਕੀਤੀ ਆ, ਸਿਰਫ ਕੰਮ ਸਾਰਾ ਤੁਸੀਂ ਕੀਤਾ ਤੇ ਤੁਸਾਂ ਜਿਹੜਾ ਸੰਘਰਸ਼ ਛੱਡਿਆ ਹੌਲੀ ਹੌਲੀ ਸਾਰੇ ਭਾਰਤ ਵਿੱਚ ਚਲਾ ਗਿਆ, ਇਹਦਾ ਕ੍ਰੈਡਿਟ ਉਹਨੇ ਪੰਜਾਬੀਆਂ ਨੂੰ ਦਿੱਤਾ। ਉਹਨੇ ਇਹ ਵੀ ਦੱਸਿਆ ਕਿ ਕੇਂਦਰ ਸਰਕਾਰ ਕਹਿੰਦੀ ਸੀ ਦਿੱਲੀ ਦੇ ਸਟੇਡੀਅਮ ਦੇ ਦਿਓ, ਅਸੀਂ ਸਾਰੀਆਂ ਜੇਲ੍ਹਾਂ ਬਣਾਉਣੀਆਂ ਕਿਸਾਨਾਂ ਨੂੰ ਤਾੜਨਾ, ਤੇ ਉੱਥੇ ਤਾੜਨ ਵਾਸਤੇ ਮੈਂ ਸਟੇਡੀਅਮ ਨਹੀਂ ਦਿੱਤੇ ਤੇ ਇਸ ਕਰਕੇ ਕੇਂਦਰ ਸਰਕਾਰ ਮੇਰੇ ਨਾਲ ਦਾਜ ਹੈ, ਤੇ ਸਾਰੀਆਂ ਗੱਲਾਂ ਉਹਨੇ ਆਖੀਆਂ। ਪਰ ਵਿੱਚੋਂ ਜਦੋਂ ਉਹਨੇ ਦੂਸਰੇ ਮੁੱਦੇ ਛੋਲੇ, ਉਹਨੇ ਆਖਿਆ ਜੀ ਕੈਪਟਨ ਅਮਰਿੰਦਰ ਸਿੰਘ ਨੇ ਸਮਾਰਟ ਕਾਰਡ ਦਿੱਤੇ ਸੀ, ਆਖਿਆ ਸੀ ਕਿ ਮੈਂ ਤੁਹਾਨੂੰ ਨੌਕਰੀਆਂ ਦਿਆਂਗਾ, ਨੌਕਰੀਆਂ ਉਹਨੇ ਦਿੱਤੀਆਂ ਨਹੀਂ, ਕੈਪਟਨ ਅਮਰਿੰਦਰ ਸਿੰਘ ਆਪਣੇ ਵਾਅਦੇ ਤੋਂ ਮੁੱਕਰ ਗਏ, ਪਰ ਮੈਂ ਤੁਹਾਨੂੰ ਇਹ ਕਹਿੰਦਾ ਕਿ ਕਾਰਡ ਤੁਸੀਂ ਸੰਭਾਲ ਕੇ ਰੱਖਿਓ, ਗਵਾਇਓ ਨਾ, ਇਹਨਾਂ ਕਾਰਡਾਂ ਨੂੰ ਲੈ ਕੇ ਵਾਅਦਾ ਕੈਪਟਨ ਅਮਰਿੰਦਰ ਸਿੰਘ ਦਾ, ਅਤੇ ਅਗਲੇ ਸਾਲ ਜਦੋਂ ਮੇਰੀ ਪਾਰਟੀ ਦੀ ਸਰਕਾਰ ਬਣ ਜਾਣੀ ਹੈ ਪੰਜਾਬ, ਸਾਡੀ ਸਰਕਾਰ ਕੈਪਟਨ ਅਮਰਿੰਦਰ ਸਿੰਘ ਵਾਲੇ ਕਾਰਡਾਂ ਦੇ ਉੱਤੇ ਤੁਹਾਨੂੰ ਨੌਕਰੀਆਂ ਦੇਵੇਗੀ, ਅਤੇ ਜਦ ਤੱਕ ਨੌਕਰੀਆਂ ਨਹੀਂ ਮਿਲਦੀਆਂ ਉਹਨਾਂ ਚਿਰ ਤੱਕ ਤੁਹਾਨੂੰ ਅਸੀਂ ਮੋਟਾ ਬੇਰੁਜ਼ਗਾਰੀ ਭੱਤਾ ਦਿਆਂਗੇ। ਇਹ ਜਿਹੜੀਆਂ ਗੱਲਾਂ ਉਹਨੇ ਕੀਤੀਆਂ ਉਹ ਸਾਰੀਆਂ ਦੀਆਂ ਸਾਰੀਆਂ ਦੱਸਦੀਆਂ ਕਿ ਇਲੈਕਸ਼ਨ ਰੈਲੀ ਸੀਗੀ ਜਿਹੜੀ ਮਹਾਂਪੰਚਾਇਤ, ਕਿਸਾਨਾਂ ਦਾ ਮੁੱਦਾ ਵੀ ਬਿਨਾਂ ਸ਼ੱਕ ਉਹਨੇ ਲਿਆ ਔਰ ਬੜਾ ਉਹਨੇ ਕਿਸਾਨਾਂ ਨੂੰ ਸਪੋਰਟ ਕੀਤਾ, ਪਰ ਨਾਲ ਇਹ ਹੈ ਕਿ ਤੋੜਾ ਜਿੱਥੇ ਜਾ ਕੇ ਝਾੜਿਆ ਉਹ ਦੱਸਦਾ ਕਿ ਅਗਲੇ ਸਾਲ ਦੀਆਂ ਚੋਣਾਂ ਵਾਸਤੇ ਜਿਹੜੀ ਮੁਹਿੰਮ ਸਭ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਜਲਾਲਾਬਾਦ ਤੋਂ ਅਤੇ ਖੇਮਕਨ ਹਲਕੇ ਤੋਂ ਸ਼ੁਰੂ ਕੀਤੀ ਸੀ, ਉਸੇ ਤਰ੍ਹਾਂ ਦੀ ਦੂਸਰੀ ਹੁਣ ਜਿਹੜੀ ਸਭ ਤੋਂ ਵੱਡੀ ਮੁਹਿੰਮ ਹੈ ਉਹ ਆਮ ਆਦਮੀ ਪਾਰਟੀ ਨੇ ਸ਼ੁਰੂ ਕੀਤੀ ਹੈ, ਤੀਸਰੇ ਹੁਣ ਇਹਦੇ ਵਿੱਚ ਰਹਿ ਗਏ ਨੇ ਕਾਂਗਰਸ ਵਾਲੇ, ਅਤੇ ਚੌਥੇ ਭਾਜਪਾ ਵਾਲੇ ਵੀ ਪਤਾ ਨਹੀਂ ਉਹ ਕਰਨ ਜਾਣ ਅਤੇ ਕਿਸਾਨ ਉਹਨਾਂ ਨੂੰ ਰੈਲੀ ਕਰਨ ਦੇਣਗੇ ਕਿ ਨਹੀਂ ਕਰਨ ਦੇਣਗੇ। ਪਰ ਕਾਂਗਰਸ ਦਾ ਜਿਹੜਾ ਉਹ ਮੌਕਾ ਉਡੀਕਿਆ ਜਾ ਰਿਹਾ ਕਿ ਉਹ ਕਦੋਂ ਇਹਦੇ ਕਰਦੇ ਨੇ ਸ਼ੁਰੂਆਤ ਦੀ, ਇੰਨੀ ਗੱਲ ਪਤਾ ਲੱਗ ਗਈ ਹੈ ਕਿ ਆਮ ਆਦਮੀ ਪਾਰਟੀ ਇਸ ਚੋਣ ਵਾਸਤੇ ਅਗੇਤੀਆਂ ਤਿਆਰੀਆਂ ਕਰਕੇ ਕਬਰ ਕਿਸੇ ਕਰਕੇ ਅਤੇ ਪੰਜਾਬ ਦੇ ਮੈਦਾਨ 'ਚ ਨਿਕਲਿਆ ਹੀ ਹੈ। ਮੁੱਖ ਮੰਤਰੀ ਕੇਜਰੀਵਾਲ ਦਾ ਇੱਥੇ ਆ ਕੇ ਲੰਬਾ ਚੌੜਾ ਭਾਸ਼ਣ ਔਰ ਉਹਦੇ ਮੌਕੇ ਦੇ ਉੱਤੇ ਬਾਘੇ ਪੁਰਾਣੇ 'ਚ ਬਹੁਤ ਵੱਡਾ ਇਕੱਠ ਹੋਣਾ ਦੱਸਦਾ ਕਿ ਇਹ ਇਕੱਠ ਕੱਲ੍ਹ ਦੀਆਂ ਜਿਹੜੀਆਂ ਅਗਲੇ ਸਾਲ ਦੀਆਂ ਚੋਣਾਂ ਨੇ ਉਹਨਾਂ ਨੂੰ ਵੇਖ ਕੇ ਕੀਤਾ ਗਿਆ, ਔਰ ਇਹ 'ਚ ਲੋਕਾਂ ਦਾ ਹੁੰਗਾਰਾ ਬਿਨਾਂ ਸ਼ੱਕ ਤਗੜਾ ਰਿਹਾ। ਹੁਣ ਜਦ ਤੱਕ ਇਸ ਨਾਲੋਂ ਵੱਡਾ ਇਕੱਠ ਕੋਈ ਨਹੀਂ ਕਰ ਲੈਂਦਾ, ਉਹਨਾਂ 'ਚ ਤੱਕ ਇਸ ਇਕੱਠ ਦੀ ਚਰਚਾ ਹੋਵੇਗੀ। ਪੰਨੂ ਸਾਹਿਬ, ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਤੇ ਇੱਕ ਧੋਖਾਧੜੀ ਦਾ ਮਾਮਲਾ ਦਰਜ ਹੋਇਆ, ਇਹ ਕੀ ਹੈ ਪੂਰੀ ਕਹਾਣੀ? ਦੇਖੋ, ਹੁਣ ਵਿਚਾਰੇ ਸਰਦਾਰ ਕਿਰਪਾਲ ਸਿੰਘ ਹੋਰੀ ਰਹੇ ਨਹੀਂ, ਜਿਹੜੇ ਚੀਫ਼ ਖਾਲਸਾ ਦੀਵਾਨ ਦੇ ਪ੍ਰਧਾਨ ਹੁੰਦੇ ਸੀ, ਸਾਬਕਾ MLA ਸੀ। ਇੱਕ ਵਾਰੀ ਤਖ਼ਤਾਂ ਦੇ ਜਥੇਦਾਰ ਆਪੋ 'ਚ ਲੜ ਪਏ ਅਤੇ ਉਹਨੇ ਆਖਿਆ ਸੀ ਜਥੇਦਾਰ ਹੁਣ ਤਖ਼ਤੋ ਤਖ਼ਤੀ ਹੁੰਦੇ ਆ ਅਤੇ ਕੁੱਕੜ ਖੇਡਦੇ ਆ। ਇਸ ਵੇਲੇ ਜੋ ਕੁਝ ਪਟਨਾ ਸਾਹਿਬ ਦੇ ਤਖ਼ਤ 'ਤੇ ਹੋ ਰਿਹਾ, ਮੌਜੂਦਾ ਜਥੇਦਾਰ ਅਤੇ ਸਾਬਕਾ ਜਥੇਦਾਰ ਦੋਵੇਂ ਜਣੇ ਕੁੱਕੜ ਖੇਡ ਆ ਰਹੇ ਆ।
ਸਾਬਕਾ ਜਥੇਦਾਰ ਗਿਆਨੀ ਇਕਬਾਲ ਸਿੰਘ ਬੜਾ ਸੁਲੱਖਣਾ, ਉਹਦੇ ਉੱਤੇ ਇਹ ਵੀ ਦੋਸ਼ ਲੱਗਾ ਸੀ ਕਿ ਬਿਨਾਂ ਕਿਸੇ ਨੂੰ ਦੱਸਿਆਂ ਦੂਜਾ ਵਿਆਹ ਕਰਾਇਆ। ਉਹਦੇ ਉੱਤੇ ਇਹ ਵੀ ਦੋਸ਼ ਲੱਗਾ ਸੀ ਵਿਦੇਸ਼ ਵਿੱਚ ਗਿਆ ਅਤੇ 80-85 ਲੱਖ ਰੁਪਈਆ ਲੈ ਆਇਆ ਅਤੇ ਲਿਆ ਕੇ ਇੱਥੇ ਕਿਸੇ ਨੂੰ ਦੱਸੇ ਨਹੀਂ। ਉਹਦੇ ਉੱਤੇ ਹੁਣ ਇੱਕ ਨਵਾਂ ਦੋਸ਼ ਲੱਗ ਗਿਆ, ਮੌਜੂਦਾ ਜਥੇਦਾਰ ਗਿਆਨੀ ਰਣਜੀਤ ਸਿੰਘ ਗੌਰੇ ਮਸਕੀਨ, ਇਹ ਕਹਿੰਦਾ ਕਿ ਮੇਰੇ ਕੋਲ 2012 'ਚ ਅੱਜ ਤੋਂ 9 ਸਾਲ ਪਹਿਲਾਂ, ਇਹ ਜਦੋਂ ਅਕਾਲ ਤਖ਼ਤ ਦਾ ਉੱਥੋਂ ਪਟਨਾ ਸਾਹਿਬ ਦਾ ਜਥੇਦਾਰ ਹੁੰਦਾ ਸੀ ਅਤੇ ਗਿਆਨੀ ਇਕਬਾਲ ਤੋਂ ਆਇਆ, ਇਹਨੇ ਆਖਿਆ ਤਖ਼ਤ ਸਾਹਿਬ ਵਾਸਤੇ ਪੈਸੇ ਚਾਹੀਦੇ ਆ, ਮੈਂ 1,00,000 ਰੁਪਈਏ ਦੇ ਦਿੱਤੇ। ਜਦੋਂ ਬਾਅਦ ਵਿੱਚ ਮੈਂ ਇੱਥੇ ਜਥੇਦਾਰ ਬਣ ਗਿਆ ਅਤੇ ਮੈਂ ਪੁਰਾਣਾ ਰਿਕਾਰਡ ਕਢਾਇਆ ਕਿ ਜਿਹੜੇ ਮੇਰੇ ਤੋਂ ਪੈਸੇ ਆਏ ਸੀ ਉਹ ਕਿੱਥੇ ਆ, ਉਹਨਾਂ ਪੈਸਿਆਂ ਦੀ ਐਂਟਰੀ ਨਹੀਂ ਲੱਭੀ। ਫੋੜਾ ਫੜੀ ਕੀਤੀ ਅਤੇ ਪਤਾ ਲੱਗਾ ਕਿ ਉਹ ਪੈਸੇ ਗਿਆਨੀ ਇਕਬਾਲ ਸਿੰਘ ਨੇ ਆਪਣੇ ਨਿੱਜੀ ਖਾਤੇ ਜਮ੍ਹਾਂ ਕਰਾਲੇ ਸੀ ਅਤੇ ਤਖ਼ਤ ਸਾਹਿਬ ਨੂੰ ਕਦੇ ਦਿੱਤੇ ਹੀ ਨਹੀਂ। ਹੁਣ ਜਿਹਨੇ ਵਿਦੇਸ਼ਾਂ ਤੋਂ ਲਿਆ ਕੇ 80-85 ਲੱਖ ਰੁਪਈਏ ਆਪਣੇ ਕੋਲ ਸਾਂਭਲੇ ਸੀ, ਇਹਦੇ ਵਾਲੇ ਵੀ ਸਾਂਭਲੇ ਹੋਣਗੇ। ਉੱਦਾਂ ਗਿਆਨੀ ਇਕਬਾਲ ਸਿੰਘ ਬੜਾ ਤੇਜ਼ ਤਰਾਰ ਬੰਦਾ ਸੀ, ਜੇ ਬਾਦਲਾਂ ਨਾਲ ਟਕਰਾਅ ਹੋਵੇ ਤਾਂ ਉਹ ਦਿੱਲੀ ਵਾਲੇ ਸਰਨਿਆਂ ਨਾਲ ਮਿਲ ਜਾਂਦਾ ਸੀ, ਸਰਨਿਆਂ ਨਾਲ ਟਕਰਾਅ ਹੋਵੇ ਤਾਂ ਬਾਦਲਾਂ ਨਾਲ ਮਿਲ ਜਾਂਦਾ ਸੀ। ਬਾਦਲਾਂ ਨੇ ਇੱਕ ਵਾਰੀ ਅੰਮ੍ਰਿਤਸਰ ਤੋਂ ਅਕਾਲ ਤਖ਼ਤ ਸਾਹਿਬ ਤੋਂ ਉਹਨੂੰ ਨੋਟਿਸ ਜਾਰੀ ਕਰਾ ਦਿੱਤੇ ਸਨ ਅਤੇ ਉਹਨੇ ਪੇਸ਼ ਕਰਨ ਤੋਂ ਨਾਂਹ ਕਰਤੀ ਸੀ ਇਹਨਾਂ ਦੇ ਸਮਣ 'ਤੇ, ਅਤੇ ਜਦੋਂ ਉਹਦਾ ਝਗੜਾ ਪੈ ਗਿਆ ਸਰਨਿਆਂ ਦੇ ਨਾਲ ਅਤੇ ਇਹਨਾਂ ਨੇ ਬਾਦਲਾਂ ਨੇ ਹੀ ਅੰਮ੍ਰਿਤਸਰ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ ਆਖਿਆ ਹੁਣ ਇਹ ਬੰਦਾ ਆਪਣੇ ਕੰਮ ਦਾ ਤੂੰ ਸੱਦ ਲਾ, ਅਤੇ ਅਗਲੀ ਵਾਰੀ 5 ਸਿੰਘ ਸਾਹਿਬਾਨ ਦੀ ਮੀਟਿੰਗ 'ਚ ਉਹਨੂੰ ਅੰਮ੍ਰਿਤਸਰ ਸੱਦ ਲਿਆ ਸੀ, ਕਿਸੇ ਨੇ ਚੇਤਾ ਹੀ ਨਹੀਂ ਕੀਤਾ ਕਿ ਇਸੇ ਬੰਦੇ ਨੂੰ ਅਸੀਂ ਪਹਿਲਾਂ ਸਮਣ ਕੀਤਾ ਸੀ ਅਤੇ ਸਾਡੇ ਪੇਸ਼ ਨਹੀਂ ਸੀ ਹੋਇਆ। ਗਿਆਨੀ ਇਕਬਾਲ ਸਿੰਘ ਉਹ ਬੰਦਾ ਜਿਹੜਾ ਇੱਕ ਵਾਰੀ 10ਵੇਂ ਗੁਰੂ ਸਾਹਿਬ ਦੇ ਤਖ਼ਤ ਸਾਹਿਬ ਦੇ ਉੱਤੇ 10ਵੇਂ ਗੁਰੂ ਸਾਹਿਬ ਦੇ ਪ੍ਰਕਾਸ਼ ਉਤਸਵ ਦੇ ਗੁਰਪੁਰਬ ਮੌਕੇ ਸਟੇਜ ਦੇ ਉੱਤੇ ਲੜ ਪਿਆ, ਹੱਥੋਂ ਪਾਈ ਹੋ ਗਿਆ ਅਤੇ ਫਿਰ ਇਹਦੇ ਵਾਲ ਖਿਲਰ ਗਏ, ਪੱਗ ਜਿਹੜੀ ਸੀ ਦਸਤਾਰ ਇਹਦੀ ਇਹਦੇ ਗਲ 'ਚ ਪਈ ਅਤੇ ਸਾਰੇ ਬਾਜ਼ਾਰ ਵਿੱਚ ਦੀ ਤੁਰਦਾ ਤੁਰਦਾ ਥਾਣੇ ਦੇ ਵਿੱਚ ਜਾ ਕੇ ਮੁਨਸ਼ੀ ਦੇ ਅੱਗੇ ਬੈਂਚ 'ਤੇ ਬਹਿ ਗਿਆ ਕਿ ਮੇਰਾ ਪਰਚਾ ਦਰਜ ਕਰੋ। ਇੱਕ ਪਾਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਦੂਸਰੇ ਪਾਸੇ ਤਖ਼ਤ ਸਾਹਿਬ ਦਾ ਜਥੇਦਾਰ, ਸਿਰ ਦੇ ਕੇਸ ਖਿਲਰੇ ਹੋਏ, ਵਿੱਚੋਂ ਖੂਨ ਵਗਦਾ ਪਿਆ, ਦਸਤਾਰ ਉਹਦੇ ਗਲ 'ਚ ਲਪੇਟੀ ਹੋਈ ਸੀ। ਉੱਥੇ ਜਾ ਕੇ ਬਿਹਾਰ ਦੀ ਰਾਜਧਾਨੀ ਪਟਨੇ 'ਚ ਕਿੰਨਾ ਕੁ ਸਿੱਖਾਂ ਦਾ ਮਾਣ ਵਧਿਆ ਹੋਵੇਗਾ, ਇਹ ਕੁਝ ਵੀ ਇਹਦੇ ਨਾਲ ਹੋਇਆ ਸੀ। ਹੁਣ ਇਹ ਦੋਵੇਂ ਜਣੇ ਜਿਸ ਤਰ੍ਹਾਂ ਆਪੋ 'ਚ ਇੱਕ ਦੂਸਰੇ ਦੇ ਖਿਲਾਫ਼ ਮੁਕੱਦਮੇ ਕਰਦੇ ਪਏ ਨੇ ਅਦਾਲਤ ਵਿੱਚ ਵੀ, ਪੁਲਿਸ ਕੋਲ ਵੀ, ਇਹ ਜਿਹੜੀ ਕੁੱਕੜ ਖੇਡ ਉਡਾਈ ਜਾ ਰਹੀ ਹੈ ਇਹਨੂੰ ਜੇ ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਆਪੋ 'ਚ ਰਲ ਮਿਲ ਕੇ ਨਜਿੱਠ ਲੈਣਗੀਆਂ ਤਾਂ ਠੀਕ ਹੈ, ਨਹੀਂ ਤਾਂ ਜੇ ਜਲੂਸ ਨਿਕਲੇਗਾ ਤਾਂ ਇਹਨਾਂ ਦਾ ਘੱਟ ਨਿਕਲਣਾ, ਆਸੇ ਪਾਸੇ ਗੱਲਾਂ ਜਿਹੜੀਆਂ ਹੋਣੀਆਂ ਉਹ ਆਮ ਸਿੱਖਾਂ ਨੂੰ ਸ਼ਰਮ ਆਵੇਗੀ, ਲੀਡਰਾਂ ਨੂੰ ਤਾਂ ਕਦੇ ਅੱਜ ਤੱਕ ਆਈ ਨਹੀਂ। ਪੰਨ ਸਾਹਿਬ, ਰਾਜਨੀਤੀ ਦੀ ਗੱਲ ਕਰਦੇ ਹਾਂ, ਦੱਖਣ 'ਚ ਚੋਣਾਂ ਆ ਹੁਣ ਅਤੇ ਚੋਣ ਸਰਗਰਮੀਆਂ ਸਿਖਰਾਂ 'ਤੇ ਹੈ, ਹੋਰਾਂ ਸੂਬਿਆਂ ਤੋਂ ਵੀ ਕੁਝ ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਗਈਆਂ। ਕਰਨਾਟਕ 'ਚ ਹੁਣ ਯੇਦੀਯੁਰੱਪਾ ਨੂੰ ਬਦਲਣ ਦੀ ਮੰਗ ਉੱਠ ਰਹੀ ਹੈ ਬਾਰ ਬਾਰ, ਇਹ ਕਿਉਂ ਉੱਠ ਰਹੀ ਹੈ ਜੀ? ਦੇਖੋ, ਯੇਦੀਯੁਰੱਪਾ ਦੱਖਣੀ ਸੂਬਿਆਂ ਦੇ ਵਿੱਚੋਂ ਕਿਸੇ ਸੂਬੇ 'ਚ, ਕਰਨਾਟਕਾ 'ਚ ਭਾਰਤੀ ਜਨਤਾ ਪਾਰਟੀ ਵਾਲਿਆਂ ਦਾ ਪਹਿਲਾ ਮੁੱਖ ਮੰਤਰੀ ਸੀ ਜੀ। ਬੜੇ ਦਾਅ ਪੇਚ ਖੇਡ ਕੇ ਇਹਨੂੰ ਬਣਾਇਆ ਗਿਆ, ਜਦੋਂ ਬਣ ਗਿਆ ਤੇ ਫਿਰ ਇਹ 'ਤੇ ਕਰਪਸ਼ਨ ਦੇ ਦੋਸ਼ ਲੱਗੇ। ਇਹ ਜਦੋਂ ਆਇਆ ਸੀ ਤੇ ਲਾਲ ਕਿਸ਼ਨ ਅਡਵਾਨੀ ਦੇ ਉੱਤੇ ਅਟਲ ਬਿਹਾਰੀ ਵਾਜਪਾਈ ਦੇ ਕਹਿਣ ਤੇ ਇਹਨੇ ਆਪਣੇ ਸੂਬੇ ਦੇ ਵਿੱਚ ਲੋਕਪਾਲ ਬਣਾ ਦਿੱਤਾ ਜੀ। ਸਾਬਕਾ ਜੱਜ ਜਸਟਿਸ ਸੰਤੋਸ਼ ਹੈਗੜੇ ਨੂੰ ਲੋਕਪਾਲ ਬਣਾ ਦਿੱਤਾ ਗਿਆ, ਉਹਨੇ ਨੂੰ ਮੌਕਾ ਮਿਲ ਗਿਆ ਸਰਕਾਰ ਦੀ ਪੜਤਾਲ ਕਰਨ ਦਾ। ਉਹਨੇ ਅਗਲੇ ਸਾਲ ਹੀ ਰਿਪੋਰਟ ਦਿੱਤੀ ਤੇ ਸਾਫ਼ ਤੌਰ ਤੇ ਲਿਖਿਆ ਕਿ ਮੁੱਖ ਮੰਤਰੀ YS ਯੇਦੀਯੁਰੱਪਾ ਬਹੁਤ ਵੱਡੇ ਪੱਧਰ ਤੇ ਕਰਪਸ਼ਨ ਕਰ ਰਿਹਾ, ਇਹਦੇ ਖਿਲਾਫ਼ ਮੁਹਿੰਮ ਚੱਲ ਪਈ ਕਿ ਇਹਨੂੰ ਕਹੋ ਅਹੁਦਾ ਛੱਡ ਕੇ ਇਹਨੂੰ ਜੇਲ੍ਹ ਭੇਜੋ। ਇਹ ਅਹੁਦਾ ਨਹੀਂ ਸੀ ਛੱਡਦਾ। ਹਾਲਤ ਇੱਥੋਂ ਤੱਕ ਬਣ ਗਈ ਕਿ ਉਦੋਂ ਤੱਕ ਵਾਜਪੇਈ ਸਰਕਾਰ ਜਾ ਚੁੱਕੀ ਸੀ, ਫਿਰ ਜਦੋਂ ਇਹਨੂੰ ਆਖਿਆ ਗਿਆ ਕਿ ਅਹੁਦਾ ਛੱਡਣਾ, ਉਸੇ ਦਿਨ ਦੇਸ਼ ਦਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਕਰਨਾਟਕਾ ਸੀ, ਉਹਨੇ ਬੰਗਲੌਰੂ ਤੋਂ ਦਿੱਲੀ ਨੂੰ ਆਉਣਾ ਸੀ। ਇਹਨੇ ਬਹਾਨੇ ਨਾਲ ਕਹਿੰਦਾ ਜੀ ਮੈਂ ਵੀ ਦਿੱਲੀ ਜਾਣਾ, ਤੁਹਾਡੇ ਜਹਾਜ਼ 'ਤੇ ਚੜ੍ਹ ਜਾਂਦਾ। ਇਹ ਉਹਦੇ ਜਹਾਜ਼ 'ਤੇ ਚੜ੍ਹ ਗਿਆ ਅਤੇ ਉਹ ਜਿਹੜੇ 2 ਘੰਟਿਆਂ ਦਾ 2.5 ਘੰਟਿਆਂ ਦਾ ਪੈਂਡਾ ਸੀ, ਸਾਰੇ ਭਾਰਤ ਵਿੱਚ ਰੌਲਾ ਪੈ ਗਿਆ ਕਿ ਯੇਦੀਯੁਰੱਪਾ ਜਹਾਜ਼ 'ਤੇ ਨਹੀਂ ਚੜ੍ਹਿਆ, ਕਾਂਗਰਸ ਪਾਰਟੀ ਦੀ ਬੇੜੀ 'ਤੇ ਸਵਾਰ ਹੋ ਗਿਆ। ਜਦੋਂ ਉਹ ਦਿੱਲੀ ਆਇਆ ਤਾਂ ਸਾਰੀ ਪਾਰਟੀ ਲੀਡਰਸ਼ਿਪ ਏਅਰਪੋਰਟ 'ਤੇ ਉਹਨੂੰ ਲੈਣ ਚਲੀ ਗਈ ਅਤੇ ਸ਼ਾਮ ਤੱਕ ਇਹ ਐਲਾਨ ਕਰਤਾ ਇਹਦਾ ਅਸੀਂ ਅਸਤੀਫਾ ਨਹੀਂ ਲਵਾਂਗੇ, ਤਾਂ ਕਿ ਹੁਣ ਮਨਮੋਹਨ ਸਿੰਘ ਨਾਲ ਤਾਂ ਤੁਰ ਜਾਂਦਾ ਹੋਵੇ, ਇਹ ਵੀ ਟਿਕ ਗਿਆ। ਥੋੜ੍ਹੇ ਚਿਰ ਬਾਅਦ ਫਿਰ ਰੌਲਾ ਪੈ ਗਿਆ, ਫਿਰ ਇਹਨੂੰ ਅਸਤੀਫਾ ਦੇਣਾ ਪਿਆ। ਉਹਦਾ ਕਾਰਨ ਇਹ ਸੀ ਕਿ ਪਾਰਟੀ ਦੇ ਪ੍ਰਧਾਨ ਲਾਲ ਕ੍ਰਿਸ਼ਨ ਅਡਵਾਨੀ ਨੇ ਭ੍ਰਿਸ਼ਟਾਚਾਰ ਦੇ ਖਿਲਾਫ਼ ਇੱਕ ਯਾਤਰਾ ਸ਼ੁਰੂ ਕੀਤੀ। ਉਹ ਸਾਰੇ ਭਾਰਤ ਵਿੱਚ ਇੱਧਰ ਪੰਜਾਬ, ਹਰਿਆਣਾ, ਜੰਮੂ ਕਸ਼ਮੀਰ, ਹਿਮਾਚਲ, ਯੂਪੀ 'ਚੋਂ ਘੁੰਮਦਾ ਗਿਆ। ਜਦੋਂ ਕਰਨਾਟਕਾ 'ਚ ਵੜਨਾ ਸੀ ਤਾਂ ਉਹਨੇ ਆਪਣੀ ਰੱਥ ਯਾਤਰਾ ਦੂਸਰੇ ਸੂਬੇ ਵੱਲ ਮੋੜ ਦੀ। ਉਹਨੂੰ ਪੁੱਛਿਆ ਗਿਆ ਕਿ ਅਡਵਾਨੀ ਸਾਹਿਬ ਤੁਸੀਂ ਕਰਨਾਟਕਾ 'ਚ ਨਹੀਂ ਗਏ? ਕਹਿੰਦਾ ਮੈਨੂੰ ਇਸ ਗੱਲ ਦੀ ਸ਼ਰਮ ਆਉਂਦੀ ਪਈ ਹੈ ਕਿ ਉੱਥੇ ਜਾ ਕੇ ਮੈਂ ਕੀ ਕਰਾਂਗਾ, ਸਾਡਾ ਮੁੱਖ ਮੰਤਰੀ ਯੇਦੀਯੁਰੱਪਾ ਬਹੁਤ ਕਰਪਸ਼ਨ ਕਰ ਰਿਹਾ, ਉਹਦਾ ਰੌਲਾ ਬਹੁਤ ਪੈ ਰਿਹਾ। ਫਿਰ ਯੇਦੀਯੁਰੱਪਾ ਨੂੰ ਅਸਤੀਫਾ ਦੇਣਾ ਪਿਆ, ਅਸਤੀਫਾ ਦੇ ਕੇ ਜੇਲ੍ਹ ਚਲਾ ਗਿਆ। ਇਹੋ ਜਿਹੇ ਬੰਦੇ ਪੈਸਾ ਖਰਚ ਕੇ ਪਹਿਲਾਂ ਪੈਸਾ ਕਮਾਉਂਦੇ ਆ ਅਤੇ ਫਿਰ ਪੈਸਾ ਖਰਚ ਕੇ ਛੁੱਟ ਜਾਂਦੇ ਆ, ਇਹ ਛੁੱਟ ਗਿਆ ਸੀ। ਆ ਪਿਛਲੀ ਵਾਰੀ ਚੋਣਾਂ ਹੋਈਆਂ
ਉੱਥੇ ਕਾਂਗਰਸ ਦੀ ਸਰਕਾਰ ਹਾਰ ਗਈ ਤੇ ਕਾਂਗਰਸ ਤੇ ਜਨਤਾ ਦਲ ਐਸ ਦੀ ਸਾਂਝੀ ਸਰਕਾਰ ਬਣੀ। ਇਹ ਜੇਦੂਰੱਪਾ ਸੀ ਜਿਹਨੇ ਮੈਨੇਜ ਕੀਤਾ, ਸਾਰਾ ਪ੍ਰਬੰਧ ਕੀਤਾ ਕਿ ਉਹਦੇ 16-17 ਐਮ ਐਲ ਏ ਤੋੜ ਲੈ, ਉਹਨਾਂ ਨੂੰ ਮੁੰਬਈ 'ਚ ਲੈ ਗਿਆ, ਉੱਥੋਂ ਅਸਤੀਫੇ ਦਵਾਏ ਗਏ। ਕਾਂਗਰਸ ਦੀ ਅਤੇ ਜਨਤਾ ਦਲ ਐਸ ਦੀ ਸਰਕਾਰ ਟੁੱਟ ਗਈ। ਜੋ ਸਰਕਾਰ ਟੁੱਟਣ ਤੋਂ ਬਾਅਦ ਦਲ ਬਦਲੂਆਂ ਦੇ ਆਸਰੇ 'ਤੇ ਇਹਦੀ ਸਰਕਾਰ ਬਣ ਗਈ ਜੇਦੂਰੱਪਾ ਦੀ। ਜੇਦੂਰੱਪਾ ਜਿਹੜਾ ਪਹਿਲਾਂ ਕਰਪਸ਼ਨ 'ਚ ਬਦਨਾਮ ਸੀ, ਹੁਣ ਵੀ ਬਦਨਾਮੀ ਉਹਦੀ ਹੁੰਦੀ ਪਈ ਹੈ, ਬਦਨਾਮੀ ਵੱਲੋਂ ਤਾਂ ਕੋਈ ਕਸਰ ਅੱਗੇ ਵੀ ਨਹੀਂ ਸੀ, ਹੁਣ ਵੀ ਹੈ ਨਹੀਂ। ਹੁਣ ਦੂਸਰੇ ਪਾਸਿਓਂ ਹੈ ਕਿ ਉਸ ਪਾਰਟੀ ਦੇ ਇੱਕ ਐਮ ਐਲ ਏ ਨੇ ਜਿਹੜਾ ਬੜਾ ਧਰਲੇਦਾਰ ਆ, ਉਹਨੇ ਕਹਿਤਾ ਜੀ ਮੈਂ ਕੇਂਦਰ ਨਾਲ ਵੀ ਗੱਲ ਕਰ ਰਿਹਾ, ਛੇਤੀ ਜੇਦੂਰੱਪਾ ਦੀ ਥਾਂ 'ਤੇ ਮੁੱਖ ਮੰਤਰੀ ਨਵਾਂ ਲਾਇਆ ਜਾਵੇਗਾ। ਉਸੇ ਤਰ੍ਹਾਂ ਲਾਇਆ ਜਾਵੇਗਾ ਜਿਵੇਂ ਉੱਤਰਾਖੰਡ ਦੇ ਵਿੱਚ ਤਰਵਿੰਦਰ ਸਿੰਘ ਰਾਵਤ ਨੂੰ ਪਾਸੇ ਕਰਕੇ ਤੀਰਥ ਸਿੰਘ ਰਾਵਤ ਨੂੰ ਲਿਆਂਦਾ ਗਿਆ। ਇਹਦੇ ਤੋਂ ਤਾਂ ਇੱਦਾਂ ਲੱਗਦਾ ਕਿ ਜੇਦੂਰੱਪਾ ਦੇ ਮੁੱਖ ਮੰਤਰੀ ਦੇ ਤੌਰ 'ਤੇ ਬਹੁਤੇ ਦਿਨ ਹੁਣ ਹੈ ਨਹੀਂਗੇ, ਇਹਨੂੰ ਛੇਤੀ ਅਸਤੀਫਾ ਦੇਣਾ ਪੈ ਸਕਦਾ। ਪਰ ਜੇ ਇੱਕ ਵਾਰੀ ਇਹਨੂੰ ਅਸਤੀਫਾ ਦੇਣਾ ਪੈ ਗਿਆ ਤਾਂ ਜਿਵੇਂ ਪਿਛਲੀ ਵਾਰ ਹੋਇਆ ਸੀ, ਇਹ ਪਾਰਟੀ ਦੇ ਅੰਦਰ ਫਿਰ ਕਿਸੇ ਨੂੰ ਟਿਕਟ ਨਾ ਦਿਉ। ਇਹਨੇ ਆਪਣੀ ਥਾਂ ਦੇ ਉੱਤੇ ਆਪਣਾ ਭਰੋਸੇਮੰਦ ਮੁੱਖ ਮੰਤਰੀ ਬਣਾ ਦਿੱਤਾ ਸੀ, 3 ਮਹੀਨਿਆਂ ਬਾਅਦ ਉਸ ਭਰੋਸੇਮੰਦ ਨੇ ਸਮਝਿਆ ਹੁਣ ਮੈਂ ਮੁੱਖ ਮੰਤਰੀ ਬਣ ਗਿਆ। ਇਹਨੇ ਉਹਦੀ ਕੁਰਸੀ ਉਲਟਾ ਦਿੱਤੀ ਸੀ, ਇੱਕ ਨਵਾਂ ਲਿਆਂਦਾ ਉਹ ਵੀ ਭਰੋਸੇਮੰਦ ਸੀ, ਫਿਰ ਉਹਦੀ ਕੁਰਸੀ ਉਲਟਾਈ। 3 ਮੁੱਖ ਮੰਤਰੀ ਬਦਲਣ ਤੋਂ ਬਾਅਦ ਜੇਦੂਰੱਪਾ ਮੁੜ ਕੇ ਆ ਗਿਆ ਸੀ। ਜੇਦੂਰੱਪਾ ਚਾਬੀਆਂ ਘੁਮਾਉਣ ਦੇ ਵਿੱਚ ਬਹੁਤ ਜ਼ਿਆਦਾ ਮਾਹਿਰ ਹੈ ਅਤੇ ਮੇਰਾ ਖਿਆਲ ਹੈ ਕਿ ਜਿਸ ਤਰ੍ਹਾਂ ਦੱਖਣ ਵਾਲੇ ਪਾਸੇ ਇਸ ਵੇਲੇ ਭਾਜਪਾ ਦਾ ਰੁਝਾਨ ਹੈ, ਉਹਨਾਂ ਨੂੰ ਇਸ ਗੱਲ ਦੇ ਨਾਲ ਕੋਈ ਮਤਲਬ ਨਹੀਂ ਕਿ ਕਰਪਸ਼ਨ ਕੌਣ ਕਿੰਨੀ ਕਰਦਾ, ਜੇਦੂਰੱਪਾ ਦਾ ਗੱਫਾ ਕਿੱਡਾ ਅਤੇ ਦੂਸਰਿਆਂ ਦਾ ਕਿੱਡਾ। ਇਹਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਅੱਜ ਕੱਲ੍ਹ ਕੋਈ ਫਰਕ ਨਹੀਂ ਪੈਂਦਾ। ਉਹ ਜ਼ਮਾਨਾ ਗਿਆ ਜਦੋਂ ਭਾਰਤੀ ਜਨਤਾ ਪਾਰਟੀ ਕਰਪਸ਼ਨ ਦੇ ਖਿਲਾਫ਼ ਬੋਲਦੀ ਹੁੰਦੀ ਸੀ, ਉਹ ਜ਼ਮਾਨਾ ਗਿਆ ਜਦੋਂ ਭਾਰਤੀ ਜਨਤਾ ਪਾਰਟੀ ਲੋਕਪਾਲ ਅਤੇ ਲੋਕ ਆਯੁਕਤ ਬਣਾਉਣ ਦੀਆਂ ਗੱਲਾਂ ਕਰਦੀ ਹੁੰਦੀ ਸੀ। ਅੱਜ ਕੱਲ੍ਹ ਦੀ ਭਾਰਤੀ ਜਨਤਾ ਪਾਰਟੀ ਇੱਥੇ ਆ ਕਿ ਜਿੰਨਾ ਮਰਜ਼ੀ ਮਾਲ ਕਮਾਓ, ਜਿੰਨਾ ਮਰਜ਼ੀ ਖਾਓ ਪੀਓ, ਕੇਂਦਰ ਵਿੱਚ ਨਰਿੰਦਰ ਮੋਦੀ ਸਰਕਾਰ ਦੇ ਨਾਲ ਰਹੋ ਅਤੇ ਸੂਬਿਆਂ ਦੇ ਵਿੱਚ ਜੋ ਭਾਜਪਾ ਕਹਿੰਦੀ ਹੈ ਉਹਦੇ ਮੁਤਾਬਕ ਚੱਲਦੇ ਰਹੋ, ਤੁਹਾਡੀ ਕੁਰਸੀ ਨੂੰ ਕੋਈ ਖਤਰਾ ਨਹੀਂ। ਜੇ ਇਹ ਬਣਦਾ ਗੱਫਾ ਹਿੱਸਾ ਕੇਂਦਰ ਸਰਕਾਰ ਤੱਕ ਪਹੁੰਚਾ ਗਿਆ ਤਾਂ ਫਿਰ ਤੁਸੀਂ ਸਮਝ ਲਓ ਕਿ 100 ਐਬ ਕਰਨ ਤੋਂ ਬਾਅਦ ਵੀ ਜੇਦੂਰੱਪਾ ਮੁੱਖ ਮੰਤਰੀ ਰਹੇਗਾ। ਹੁਣੇ ਉੱਤੇ ਦੋਸ਼ ਲੱਗਾ ਕਿ ਬਿਹਾਰ 'ਚ ਚੋਣਾਂ ਹੋਈਆਂ, ਭਾਜਪਾ ਅਤੇ ਐਨ ਡੀ ਏ ਗੱਠਜੋੜ ਜਨਤਾ ਦਲ ਯੂ ਦੇ ਨਾਲ ਸਨ ਨਿਤੀਸ਼ ਕੁਮਾਰ ਨਾਲ, ਅਤੇ ਇਹਨੇ ਉੱਥੇ ਚੋਰੀ ਛੱਪੇ ਨੋਟਾਂ ਦੇ ਬਕਸੇ ਜਿਹੜੇ ਆ ਕਾਂਗਰਸ ਪਾਰਟੀ ਨੂੰ ਅਤੇ ਲਾਲੂ ਪ੍ਰਸਾਦ ਦੇ ਮੁੰਡੇ ਅਤੇ ਜਸਵੀ ਯਾਦਵ ਨੂੰ ਭੇਜ ਦਿੱਤੇ ਸਨ, ਜਿਹੜਾ ਆਪਣੀ ਪਾਰਟੀ ਤੋਂ ਚੋਰੀ ਦੂਸਰੇ ਪਾਸੇ ਏਦਾਂ ਦਾ ਮਾਲ ਭੇਜ ਦਿੰਦਾ। ਔਰ ਇਹ ਬਾਹਰੋਂ ਕੋਈ ਨਹੀਂ ਕਹਿੰਦਾ, ਉਹਦੀ ਆਪਣੀ ਪਾਰਟੀ ਦੇ ਇੱਕ ਸੀਨੀਅਰ ਐਮ ਐਲ ਏ ਨੇ ਦੋਸ਼ ਲਾਏ ਨੇ ਜੇ ਉਹ ਇੰਨਾ ਕੁਝ ਕਰ ਸਕਦਾ। ਅਤੇ ਹੁਣ ਵੀ ਮੈਨੂੰ ਨਹੀਂ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਇੰਨੀ ਹਿੰਮਤ ਕਰ ਸਕੇਗੀ ਕਿ ਜੇਦੂਰੱਪਾ ਨੂੰ ਆਖੇ ਕਿ ਜਾ ਬਾਬਾ ਜਿੰਨਾ ਪੁੰਨਦਾਨ ਕਰ ਲਿਆ ਸੋ ਕਰ ਲਿਆ, ਹੁਣ ਤੇਰੇ ਅੱਗੇ ਹੱਥ ਜੋੜੇ। ਇਹ ਕਿਸੇ ਦੀ ਜ਼ਰੂਰਤ ਨਹੀਂ ਪੈ ਸਕਣੀ। ਬਿਲਕੁਲ ਜੀ ਪੰਨੂ ਸਾਹਿਬ, ਤੁਸੀਂ ਖਬਰਾਂ 'ਤੇ ਚਰਚਾ ਕੀਤੀ, ਬਹੁਤ ਬਹੁਤ ਧੰਨਵਾਦ, ਅਤੇ ਉਮੀਦ ਕਰਦੇ ਹਾਂ ਕਿ ਜਲਦੀ ਹੀ ਠੀਕ ਹੋਵੋਗੇ ਅਤੇ ਆਪਣਾ ਪੂਰਾ ਖਿਆਲ ਵੀ ਰੱਖਣਾ ਜੀ। ਜੀ ਮਿਹਰਬਾਨੀ ਜੀ। ਸੋ ਅੱਜ ਦੇ ਇਸ ਪ੍ਰੋਗਰਾਮ ਵਿੱਚ ਬਸ ਇੰਨਾ ਹੀ। ਹੁਣ ਮੈਨੂੰ ਨਵਜੀਤ ਨੂੰ ਦਿਓ ਇਜਾਜ਼ਤ, ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ ਤੁਹਾਡੇ ਲਈ।